ਉਹ ਵੇਟ ਕਰ ਲਾ ਭਰਾਵਾ, ਨਿਕਲ ਲੈਂਦੀ ਉਹਨੂੰ। ਤੁਸੀਂ ਕਿੱਥੇ ਗੁੱਸਾ ਕਰੀ ਜਾਂਦੇ ਆ ਕਾਰਨ ਦੇ Guys, welcome to our YouTube channel. We the Villains. I'm Jas. He's Kindu and ਸਿੱਧੀ ਫਿਰਦੀ। it is Saif and there is Pavit. Saif ਤਾਂ ਬਹੁਤ ਕਾਲੀ ਹੋਈ ਹੋਈ ਆ ਬਾਹਰ ਜਾਣ ਨੂੰ। She must be hungry. ਅਸੀਂ ਹਲੇ ਬ੍ਰੇਕਫਾਸਟ ਨਹੀਂ ਕੀਤਾ। It's already 11 o'clock. ਅਸੀਂ ਐਕਚੁਅਲੀ ਸਵੇਰੇ 8 ਵਜੇ ਉੱਠੇ ਸੀ, ਫਿਰ ਮੈਂ ਥੋੜੀ ਐਡੀਟਿੰਗ ਕਰਨ ਲੱਗ ਪਈ ਵਲੌਗ ਦੀ। ਦੈਨ ਮੈਂ ਰੈਡੀ ਹੋਣ ਲੱਗ ਗਏ, ਬੱਚੇ ਰੈਡੀ ਹੋਣ ਲੱਗ ਗਏ। ਸੋ ਰੈਡੀ ਹੁੰਦੇ 11 ਵਜ ਗਏ। ਪਵਿੱਤ ਤੇ ਸੈਫ ਨੇ ਦੁੱਧ ਪੀ ਲਿਆ ਆ, ਬਟ ਬ੍ਰੇਕਫਾਸਟ ਆਪਾਂ ਥੱਲੇ ਰੈਸਟੋਰੈਂਟ ਦੇ ਥੱਲੇ ਜਿਹੜਾ ਯੈਸ ਬੇਬੀ ਤੇ ਬ੍ਰੇਕਫਾਸਟ ਆਪਾਂ ਰੈਸਟੋਰੈਂਟ ਦੇ ਆਈ ਮੀਨ ਹੋਟਲ ਦੇ ਥੱਲੇ ਜਿਹੜਾ ਰੈਸਟੋਰੈਂਟ ਆ ਕੈਫੇ ਆ ਉਹਦੇ ਵਿੱਚ ਜਾ ਕੇ ਬ੍ਰੇਕਫਾਸਟ ਕਰਦੇ ਆ। ਹੁਣ ਆਪਾਂ ਤੁਹਾਨੂੰ ਮਿਲਦੇ ਆ ਨੀਚੇ ਜਾ ਕੇ। ਲੈਟਸ ਗੋ। ਅੱਜ ਆਪਾਂ ਜਾ ਰਹੇ ਆ ਆਰਥਰ ਸੀਟ ਐਂਡ ਸਟ੍ਰਾਬੇਰੀ ਪਿਕਿੰਗ ਲਈ ਜਾ ਰਹੇ ਆ ਆਪਾਂ। ਲੈਟਸ ਗੋ। Guys, we are in the cafe with pancake logi. So you want to have this, yeah? Yeah, for breakfast. Okay. So with logi pancake with cinnamon, sweetened apple, maple syrup, and ice cream. Good. And I'll have smashed avocado. What about you, man? ਮੈਂ ਹਲੇ ਦੇਖਿਆ ਨਹੀਂ ਇਹਨੂੰ, ਤਾਂ ਦੇਖ ਲਵਾਂ। ਛੱਡ ਦੋ ਕੋਈ ਨਹੀਂ। ਬਸ ਸਿਫਤ ਦੀ ਲੜਾਈ ਸਵੇਰੇ ਕਾਦੇ ਪਿੱਛੇ, ਪਾਣੀ ਦੀ ਗਲਾਸੀ ਪਿੱਛੇ। ਇਹਨੇ ਵੀ ਪੈਨਕੇਕ ਪਵਿੱਤ ਵਾਲੇ ਚੋਂ ਸ਼ੇਅਰ ਕਰ ਲੂਗੀ, ਪਵਿੱਤ ਤੋਂ ਸਾਰਾ ਫਿਨਿਸ਼ ਨਹੀਂ ਹੋਣਾ ਮੈਨੂੰ ਲੱਗਦਾ। ਸੋ ਗਾਇਜ਼ here is coffee. wow ਸਿੱਟੋ ਸ਼ੂਗਰ ਸਵੇਰੇ। ਤੇ ਸਾਡੇ ਨਿਆਣਿਆਂ ਨੇ ਰੌਲਾ ਪਾਇਆ ਸਾਰਾ ਟੈਂਕੀ ਚ। ਸਿਫਤੀ why beautiful. wow well guys, breakfast आ गया मेरा भी। avocado, smashed avocado and poached egg on toast. That's my coffee. Pavit the pancake, Kindu the egg Florentine and a coffee. wow ਸਿਫਤੀ ਨੇ ਹੱਥ ਚੱਕੀ ਸੀ, ਹੁਣ ਬੈਠੀ ਆ ਟੈਕ ਕੇ। ਲੜਾਕੀ ਹੋ ਗਈ ਹੈ ਇਹ। ਸਵਾਦ ਹੈ ਨਾ ਕਾਫੀ। ਬ੍ਰੇਕਫਾਸਟ ਬਹੁਤ ਸਵਾਦ ਹੈ, ਰਾਤ ਦੇ ਡਿਨਰ ਨਾਲੋਂ ਕਿਤੇ ਵਧੀਆ। ਕਾਫੀ ਬਹੁਤ ਸਵਾਦ ਹੈ ਨਾ। ਰਾਤੀ ਡਿਨਰ ਤੇ ਮਜ਼ਾ ਨਹੀਂ ਆਇਆ ਇੰਨਾ, ਪਰ ਬ੍ਰੇਕਫਾਸਟ ਪਾਸ ਹੋ ਤੇ ਹੁਣ ਅਸੀਂ ਬ੍ਰੇਕਫਾਸਟ ਕਰਕੇ ਕਾਫੀ ਪੀ ਕੇ ਨੀਅਰਲੀ ਕਾਫੀ ਫਿਨਿਸ਼ ਹੋਣ ਵਾਲੀ ਆ। ਫਿਰ ਅਸੀਂ ਨਿਕਲਦੇ ਹਾਂ ਆਰਥਰ ਸੀਟ ਵੱਲ ਨੂੰ। ਕਿਵੇਂ ਦੱਸਿਆ? And then we're going to pick strawberries. I hope they don't finish. with the candy, I hope they don't finish the strawberry. ब्रेकफास्ट करके आप निकल पे आप हम जाने पहला आर्थर सीट आर्थर स्ट्रीट जाके मिलते हैं है ना। तो वो बाद चो आप स्ट्रॉबेरी पिकिंग ले जावांगे जिदा कि तुहानू पहला भी दस्सिया आ। वैदर गुड आ, गर्मी भी नहीं हैगी, नाइस वैदर आ, नाइस एंड सनी। कल गर्मी सीगी, कल बहुत गर्मी सीगी, कल प्रॉपर बीच नहीं सीगा। आज इदा घूमने लिए वधिया आ, यू नो बहुत ज्यादा 22 इज परफेक्ट। 2022
25 ਉਹ ਫਿਰ ਜ਼ਿਆਦਾ ਹੋ ਜਾਂਦਾ ਆ ਸੋ ਇਟਸ ਪਰਫੈਕਟ ਸੋ ਪਹੁੰਚ ਗਏ ਆਪਾਂ ਨੀਅਰਲੀ ਆ ਹੈਗੀ ਪਾਰਕਿੰਗ ਸੋ ਵੀ ਆਰ ਹੇਅਰ ਗੰਡੋਲਾ ਰਾਈਡਸ Where are we going? Yeah, the people queue ਚ ਲੱਗੇ ਹੋ I think ਹੈ ਨਾ For what? ਸੋ ਆਪਾਂ ਇੱਥੇ ਪਾਰਕਿੰਗ ਦੇ ਵਿੱਚ ਆਪਣੀ ਕਾਰ ਪਾਰਕ ਕਰੀਏ ਪਾਰਕਿੰਗ ਬਹੁਤ ਬਿਜ਼ੀ ਆ ਇੰਡੀਕੇਟਰ ਲਾ ਕੇ ਖੜੇ ਆ ਅਸੀਂ ਕਿਸੇ ਦੇ ਮਗਰ ਲਾ ਕੇ ਉਹ ਕਾਰ 'ਚ ਸਾਰੀ ਫੈਮਿਲੀ ਜਾ ਕੇ ਬੈਠ ਗਈ ਕਾਰ ਚਲਾਈ ਨਹੀਂ ਉਹਨਾਂ ਨੇ ਹਲੇ ਉਹ ਵੇਟ ਕਰ ਲਾ ਭਰਾਵਾ ਨਿਕਲ ਲੈਂਦੇ ਉਹਨੂੰ ਤੁਸੀਂ ਕਿੱਥੇ ਗੁੱਸਾ ਝਾੜੀ ਜਾਂਦੇ ਆ ਕਾਰਾਂ ਦੇ ਅੱਗੇ ਸਾਲਾ ਦੁਆ ਆ ਇਹਨੇ ਕਾਰ ਕੱਢਣੀ ਸੀ ਹੁਣ ਬੱਚੇ ਨੂੰ ਹੁਣੇ ਇੰਡੀ with Holly. Sifty, wake up, baby. ਪਤਾ ਹੌਲੀ ਨੀਂਦ ਆਈ ਉਹਨੂੰ ਕਿਹਾ ਨਾ Oh, मेरा baby सो गया. This is the only gondola ride in Australia. बहुत busy है actually holidays time चल रहा है and weather भी बहुत सोहना है so पूरा busy चल रहा है. So here Here we are in a big queue. बहुत लंबा क्यू आ बहुत लंबा क्यू आ काफी लॉन्ग टाइम वेट करनी पैनी है इत्थे सानू है ना किंदू दे पता नहीं की चढ़ गया We are in gondola ride, Arthur seat. ਸੈਫਤ ਨੇ ਕਿਊ ਦੇ ਵਿੱਚ ਬਹੁਤ ਤੰਗ ਕੀਤਾ ਸਾਨੂੰ ਲੀਰਲੀ ਮੈਨੂੰ ਲੱਗਦਾ ਘੰਟੇ ਡੇਢ ਘੰਟਾ ਅਸੀਂ ਕਿਊ 'ਚ ਰਹੇ ਆ ਐਂਡ ਲੁੱਕ ਐਟ ਯੋਰ ਫੇਸ ਐਨੀ ਗ੍ਰੰਪੀ ਕਦੇ ਨਹੀਂ ਹੋਈ ਸੋ ਹੁਣ ਆਪਾਂ ਇੰਜੋਏ ਕਰਦੇ ਆ ਵਿਊ ਬਿਊਟੀਫੁਲ ਰਾਈਡ up and up so that's the view it's beautiful ਕੰਨ ਵੀ ਬੰਦ ਹੋ ਗਏ ਹਨਾ ਕਿੰਦੂ ਉੱਚੀ ਕਿੰਨੇ ਆਏ ਆਪਾਂ ਹੁਣ ਹਨਾ ਹਾਈਟ ਤੇ ਆ Yes. Now we're going to put down. there we go ਜਸ ਫੋਟੋ ਲੈਣ ਨੂੰ ਖੜੀ ਆ ਫੋਟੋ ਖਿਚਾਈ ਸੀ ਅਸੀਂ ਜਿਹੜੀ ਫੋਟੋਸ ਮਿਲ ਗਈਆਂ ਜਸ ਨੂੰ ਇਟਸ ਨਾਈਸ ਨਾਈਸ ਤੇ ਸੀਟ ਤੋਂ ਵਾਪਸ ਜਾਣ ਲਈ ਫੇਰ ਉਹਨੇ ਕਿਊ 'ਚ ਲੱਗਣਾ ਪਿਆ ਸਾਨੂੰ ਸੋ ਨੀਅਰਲੀ ਅੱਧਾ ਘੰਟਾ ਪੌਣਾ ਘੰਟਾ ਹੋ ਗਿਆ ਦੁਬਾਰਾ ਕਿਊ 'ਚ ਲੱਗਿਆ ਨੂੰ ਨਾਓ ਵੀ ਆਰ ਗੋਇੰਗ ਬੈਕ ਐਟ ਠੰਡਾ ਲਾਈਕ ਮੇਰੇ ਲਈ ਓਕੇ ਆ ਨਿਆਣਿਆਂ ਨੂੰ ਠੰਡ ਲੱਗਦੀ ਸਾਡੇ ਲਈ ਤਾਂ ਓਕੇ ਆ ਆਪਾਂ ਜਾਣਾ ਹੈ ਸਟ੍ਰਾਬੇਰੀ ਪਿਕਿੰਗ ਲਈ ਹੁਣ ਆਪਾਂ ਬੈਰੀਜ਼ ਔਰ ਸਟ੍ਰਾਬੇਰੀਜ਼ ਪਿਕਿੰਗ ਕਰਨ ਆਏ ਆ ਪਹਿਲਾਂ ਇੱਕ ਤੇ ਗਏ ਸੀਗੇ ਅਸੀਂ ਫਾਰਮ ਤੇ ਆਲਰੇਡੀ ਪਿਕਡ ਅਪ ਉੱਥੇ ਫਿਨਿਸ਼ ਹੋ ਗਈਆਂ ਸੀਗੀਆਂ ਹੁਣ ਅਸੀਂ ਸੈਕਿੰਡ ਵਾਲੇ ਤੇ ਆਏ ਆ ਆਲ ਫੜ ਬਕਟਸ ਇਹਦੇ ਵਿੱਚ ਬਲੂਬੇਰੀ ਪਾਉਣੀ ਆ ਓਕੇ ਮਿਕਸ ਨਹੀਂ ਕਰਨੀ ਇਹਨੇ ਓਕੇ ਸੋ ਵੀ ਗਾਟ ਬਕਟਸ ਫॉर ਬਲੂਬੇਰੀਜ਼ ਆ ਜਾ ਸੋ ਹੁਣ ਆਪਾਂ ਜਾਣੇ ਆ ਲੈਟਸ ਸੀ ਐਡ ਆ ਦੇਖੋ
ਧੂੜ ਮਿੱਟੀ ਐਨ ਜਿੱਦਾਂ ਪਿੰਡਾਂ ਦੇ ਵਿੱਚ ਨਾ ਖੇਤਾਂ ਦੇ ਵਿੱਚ ਹੁੰਦੀ ਧੁੱਦਲ ਜਿਹਨੂੰ ਆਪਾਂ ਕਹਿ ਦਿੰਦੇ ਨਾ ਧੂੜ ਜਿਹੀ ਉਹ ਉੜ ਕੇ ਇੰਨੀ ਪੈਂਦੀ ਆ ਨਾ। ਐਂਡ ਮੈਂ ਸਿਫਤ ਦੇ ਸ਼ੂਜ਼ ਐ ਬਰਾਊਨ ਹੋ ਗਏ। ਸਿਫਤ ਦੇ ਸ਼ੂਜ਼ ਵਾਈਟ ਸੀਗੇ ਮੇਰੇ ਬਚੇ ਹੋਏ ਆ ਹਲੇ ਬਿਕਾਜ਼ ਮੈਂ ਪੈਰ ਘੜੀਸ ਕੇ ਨਹੀਂ ਤੁਰਦੀ ਵਿੱਚ ਆ ਜਾਣ ਕੇ ਮਿੱਟੀ ਦੇ ਵਿੱਚ ਜਾ ਕੇ ਤੁਰਦੀ ਹੈ। ਲੈਟਸ ਗੋ। ਸੋ ਇਹ ਸਾਰੇ ਫਾਰਮ ਆ ਸਾਰੇ ਲਾਈਕ ਫਿਨਿਸ਼ਡ ਆ। ਆਪਾਂ ਜਾਣਾ ਆ ਆਹ ਵਾਲੇ ਫਾਰਮ ਦੇ ਵਿੱਚ ਇੱਧਰ ਸਟ੍ਰਾਬੇਰੀਜ਼ ਪਿਕ ਕਰਨ ਜਾਣਾ ਆਪਾਂ। Oh wow, nice and red. ये सिफ्ती पत्ता तोड़ के पा लिया बेच। सिफ्ती, can I see your bucket? Can I have a look? खिंचला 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 यस खिंचला yes How is it? Yummy? सुपरमार्केट जानी जम्मी नहीं मिलती। Nice and fresh. ਲੈ ਵੀ ਜੱਸ ਦੇ ਹੱਥ ਆ ਗਈ ਪਹਿਲੀ strawberry nice and big. ਪਹਿਲੀ ਖਾ ਕੇ ਦੇਖੀਏ। Oh my god, honestly ਸੱਚੀ ਕਹਿਣਾ ਨਹੀਂ ਤਾਂ ਬਹੁਤ ਫਰਕ ਆ ਯਾਰ। ਖਟਾਂਦ ਹੁੰਦੀ ਹੈ ਨਾ ਬਹੁਤ ਜ਼ਿਆਦਾ ਦੰਦਾਂ ਨੂੰ ਜਾਂ ਕੁਝ ਵੀ ਹੁੰਦੀ ਹੈ ਨਾ ਜਿਹੜੀ ਆਪਾਂ ਸੁਪਰਮਾਰਕਟ ਫਰੈਸ਼ਨੈਸ ਜੀ ਪਤਾ ਨਹੀਂ ਲੱਗਦਾ ਤੁਸੀਂ ਦੰਦੀ ਵੱਢਦੇ ਜਾਂ ਕੁਝ ਵੀ ਹੈ ਨਾ। Yummy? Sifty? Okay. Sifty yummy? ਉਹ ਤਾਂ ਲੱਗਦਾ ਜਿੱਦਾਂ ਉਹ ਇੰਡੀਆ ਨਹੀਂ ਪਿੰਡ ਖੇਤਾਂ 'ਚ ਜਾਈਦਾ ਹੁੰਦਾ ਸੀ ਸਾਗ ਤੋੜਨ ਸਬਜ਼ੀਆਂ ਤੋੜਨ ਐਨ ਵਾਲੀ ਫੀਲਿੰਗ ਆਉਂਦੀ ਆ। ਆਮ ਜਸਟ ਲਵਿੰਗ ਇਟ। ਚੈੱਕ ਕਰਦਾ ਮੈਂ ਕਿੰਨਾ ਟਾਈਮ ਸਪੈਂਡ ਕਰਾਂ ਇੱਥੇ। ਨਾਈਸ ਐਂਡ ਕੁਆਇਟ ਹਵਾ ਦੇ ਕਿੰਨੀ ਫਰੈਸ਼ ਹੀ ਆ ਰਹੀ ਹੈ ਨਾ ਤੇ ਸਟ੍ਰਾਬੇਰੀਆਂ ਬਹੁਤ ਬਣੀਆਂ। ਇੱਥੇ ਸੀਗੀ ਸਟ੍ਰਾਬੇਰੀ। ਇਟ ਵਾਸ ਫਨ। ਬਾਲਟੀਆਂ ਭਰ ਲਈਆਂ। ਬਲੂਬੇਰੀਜ਼ ਹੈ ਸੇ ਕੁਛ ਨਾ ਅੱਗੇ ਹੋ ਗਈਆਂ ਆ ਤੋੜਨ ਵਾਲੀਆਂ ਦੇ। ਤੋੜੋ ਫਿਰ ਆ ਲੈ ਆ ਯੂ ਖਾ ਲਾ। ਯਮੀ ਯੂ ਕੈਨ ਸੀ ਇਹਦੇ ਵਿੱਚੋਂ ਆਪਾਂ ਬਲੂ ਵਾਲੀਆਂ ਬਲੂਬੇਰੀਜ਼ ਪਿਕ ਕਰਦੇ ਆ। ਸੋ ਆ ਦੇਖੋ ਮੈਂ ਕਿੰਨਾ ਸੀਰੀਅਸ ਪਿਕਰ ਆ। ਮੈਂ ਸਟ੍ਰਾਬੇਰੀਜ਼ ਦੀ ਵੀ ਬਾਸਕਟ ਫੁੱਲ ਕੀਤੀ ਸੀ। ਬਹੁਤ ਹੋ ਗਿਆ ਹੁਣ ਚਲੀਏ। ਜੇ ਤਾਂ ਹੁੰਦਾ ਨਾ ਦੂਸਰਾ ਤੇ ਸਮੂਦੀ ਮੇਕਰ ਫਿਰ ਤਾਂ ਆਪਾਂ ਫਰੈਸ਼ ਬੈਰੀਜ਼ ਦੀਆਂ ਜਾ ਕੇ ਸਮੂਦੀ ਬਣਾਉਂਦੇ ਜਾ ਕੇ। ਬਟ ਐਨੀਵੇਜ਼ ਜਿਹੜੀਆਂ ਖਾ ਗਈਆਂ ਬਾਕੀ ਆਪਾਂ ਕੱਲ ਨੂੰ ਲਿਜਾ ਕੇ ਸਮੂਦੀ ਬਣਾ ਕੇ ਪੀਵਾਂਗੇ। ਆ ਸਾਰੀਆਂ ਬੈਰੀਜ਼ ਸਟ੍ਰਾਬੇਰੀਜ਼ ਐਂਡ ਬਲੂਬੇਰੀਜ਼ ਆਪਾਂ ਪਿਕ ਕਰਕੇ ਲੈ ਕੇ ਆਏ ਆ। ਵਾਓ ਦੇ ਆਰ ਸੋ ਮਚ ਐਂਡ ਫਰੈਸ਼ ਬੈਰੀਜ਼ ਦੀਆਂ ਆਈਸਕ੍ਰੀਮਸ। ਲੱਗਦਾ ਨਹੀਂ ਸੀ ਇੰਨੀਆਂ ਹੋਊਗੀਆਂ ਪਰ ਦੇਖ ਲਿਆ ਹੈ ਨਾ। ਯੈਸ ਉਹ ਬਕਟਸ ਬਿਗ ਸੀਗੀਆਂ ਨਾ। ਹਾਂ ਇਸ ਤਰ੍ਹਾਂ ਜਿੱਦਾਂ ਆਪਾਂ ਘਰ ਦੁੱਧ ਜਮਾਉਂਦੇ ਹੁੰਦੇ ਸੀ ਅੱਗੇ ਹੈ ਨਾ ਉੱਦਾਂ ਜਮਾਈ ਹੋਈ ਆ ਮਿਲਕ ਦੇ ਵਿੱਚ ਫਰੈਸ਼ ਬੈਰੀਜ਼ ਨੂੰ। ਸਮੂਦੀ ਬਣਾਉਣੀ ਆਪਾਂ। yeah it's kind of yummy। ਸਿਫਤੀ ਵਾਸ਼ ਆਊਟ ਸੈੱਟ ਨਾ ਲਈ ਓਕੇ ਖੇਪੂ। ਆਪਾਂ ਚਲੀਏ ਹੋਟਲ ਤੇ ਹੋਟਲ ਜਾ ਕੇ ਹੁਣ ਕਰੀਏ ਰੈਸਟ ਆਪਾਂ ਬਿਕਾਜ਼ ਵੀ ਆਰ ਟਾਇਰਡ ਐਂਡ ਆਫਟਰ ਦੈਟ ਫਿਰ ਰੂਮ ਜਾ ਕੇ ਅਸੀਂ ਕੀਤੀ 2 ਘੰਟੇ ਰੈਸਟ ਐਂਡ ਮੈਂ ਕੀਤੀ ਥੋੜੀ ਜਿਹੀ ਐਡੀਟਿੰਗ ਵਲੌਗ ਦੀ ਐਂਡ ਹੁਣ ਆਪਾਂ ਜਾ ਰਹੇ ਹਾਂ ਡਿਨਰ ਕਰਨ ਐਂਡ ਟੁਨਾਈਟ ਇੰਡੀਅਨ ਰੈਸਟੋਰੈਂਟ ਜਾ ਰਹੇ ਹਾਂ ਆਪਾਂ ਡਿਨਰ ਲਈ। ਕਿੱਥੇ ਚੱਲਾ ਸੀ ਤੂੰ ਖੜੀ ਦੇ ਕਿੱਥੇ ਚੱਲਾ ਸੀ ਲੈ ਗਾਇਸ ਉਹ ਸਾਡਾ ਹੋਟਲ ਹੈ। ਦੈਟਸ ਦ ਹੋਟਲ। ਹਾਂ ਐਂਡ ਅਸੀਂ ਕਰੇ ਪਾਰਟੀ ਕਰੀ ਆ ਉੱਪਰ ਕੀ ਘੁੰਮ ਕੇ ਆ ਕੇ ਤੇ ਇੱਥੇ ਅਸੀਂ ਜਾਣਾ ਇੱਥੇ ਅੱਗੇ ਜਾ ਕੇ ਰੈਸਟੋਰੈਂਟ। ਸੋ ਬੰਦਾ ਤੋੜ ਕੇ ਲੈ ਆਉਂਦਾ ਆ। ਮੈਂ ਕਿਹਾ ਕਾਤੇ ਇੰਨਾ ਤਰ੍ਹਾਂ ਨਾ।
ਲਿਆ ਜ਼ਿਆਦਾ ਰੂਮ 'ਚ ਆ ਗਿਆ ਹੁਣ ਘਰੇ ਗੱਲ ਵੀ ਕਰ ਲਈ ਆ ਫੋਨ ਤੇ ਇੰਡੀਆ ਐਂਡ ਨਾਓ ਸਾਰੇ ਟੂ ਮੱਚ ਫੋਲਿਆ ਐਂਡ ਇਹ ਤਾਂ ਸੌਂ ਗਏ ਆ ਦੋਨੋਂ ਜਣੇ ਪਵਿੱਤ ਵੀ ਮੇਰੀ ਸੌਂ ਗਈ ਆ ਤੇ ਅੱਜ ਵਾਲਾ ਵਲੌਗ ਆਪਾਂ ਇੱਥੇ ਫਿਨਿਸ਼ ਕਰਦੇ ਹਾਂ ਤੁਹਾਨੂੰ ਮਿਲਦੇ ਹਾਂ ਆਪਾਂ ਆਪਣੇ ਸਵੇਰ ਵਾਲੇ ਵਲੌਗ ਦੇ ਵਿੱਚ ਸੋ ਕੱਲ੍ਹ ਨੂੰ ਮਿਲਦੇ ਹਾਂ ਕੱਲ੍ਹ ਨੂੰ ਵੀ ਫਨ ਡੇ ਹੋਊਗਾ ਤੇ ਅੱਜ ਵਾਲਾ ਵਲੌਗ ਆਪਾਂ ਕਰਦੇ ਇੱਥੇ ਫਿਨਿਸ਼ see you guys tomorrow ਤਦ ਤੱਕ ਲਈ ਹੱਸਦੇ ਰਹੋ ਵਸਦੇ ਰਹੋ ਜੀ ਠੀਕ ਹੈ ਬਾਏ ਬਾਏ ਬਾਏ